ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪੈਂਦੇ ਪਿੰਡ ਸਿੱਧੂਪੁਰ ਦੇ ਵਸਨੀਕ ਛਿੰਦਰ ਸਿੰਘ ਤੇ ਦਰਜ ਰੇਪ ਦੇ ਮਾਮਲੇ ਨੇ ਇੱਕ ਨਵਾਂ ਮੋੜ ਲੈ ਲਿਆ ਹੈ। ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਰੇਪ ਕੇਸ ਦੇ ਕਥਿਤ ਆਰੋਪੀ ਛਿੰਦਰ ਸਿੰਘ ਦੀ ਮਾਤਾ ਨੇ ਕਿਹਾ ਕਿ ਪੁਲਿਸ ਵੱਲੋਂ ਮੇਰੇ ਲੜਕੇ ਨੂੰ ਝੂਠੇ ਕੇਸ ਵਿੱਚ ਫਸਾਇਆ ਗਿਆ ਹੈ, ਜਦੋਂ ਕਿ ਗੁਰਮੀਤ ਕੌਰ ਨਾਲ ਉਸਦੇ ਕਈ ਸਾਲਾਂ ਤੋਂ ਸੰਬੰਧ ਸਨ। ਇਸ ਕਰਕੇ ਛਿੰਦਰ ਨੇ ਉਸ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ। ਇਹਨਾਂ ਦੋਨਾਂ ਵਿਚਕਾਰ ਕਈ ਸਾਲਾਂ ਤੋਂ ਆਪਸੀ ਰਜ਼ਾਮੰਦੀ ਨਾਲ ਸੰਬੰਧ ਸਨ। ਨੌਕਰੀ ਦਾ ਝਾਂਸਾ ਦੇ ਕੇ ਉਸ ਨਾਲ ਗਲਤ ਕੰਮ ਕਰਨ ਵਾਲੀ ਕੋਈ ਗੱਲ ਨਹੀਂ ਹੈ। ਇਹ ਸਭ ਕੁਝ ਅਕਾਲੀ ਆਗੂ ਮੱਖਣ ਲਾਲ ਲਾਲਕਾ ਨੇ ਗੁਰਮੀਤ ਕੌਰ ਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਆਪਣੀ ਸਿਆਸੀ ਘਿੜ ਕੱਢੀ ਹੈ, ਜਦੋਂ ਕਿ ਛਿੰਦਰ ਸਿੰਘ ਦੀ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨਾਲ ਕੋਈ ਰਿਸ਼ਤੇਦਾਰੀ ਨਹੀਂ ਹੈ। ਇਹ ਸਿਆਸੀ ਲੋਕ ਆਪਣੀਆਂ ਦੁਸ਼ਮਣੀਆਂ ਕੱਢਣ ਵਾਸਤੇ ਆਮ ਲੋਕਾਂ ਨੂੰ ਵਰਤਣ ਲੱਗੇ ਰੱਤੀ ਭਰ ਵੀ ਗੁਰੇਜ਼ ਨਹੀਂ ਕਰਦੇ। ਛਿੰਦਰ ਸਿੰਘ ਦੀ ਮਾਂ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਤੋਂ ਇਨਸਾਫ ਦੀ ਮੰਗ ਕੀਤੀ ਹੈ। ਹਾਂਜੀ ਮਾਤਾ ਜੀ, ਦੱਸੋ ਕੀ ਗੱਲ ਹੋਈ ਤੁਹਾਡੇ ਨਾਲ ਸਾਰੀ? ਜੀ, ਮੇਰਾ ਮੁੰਡਾ ਹੈਗਾ ਛਿੰਦਰ ਸਿੰਘ, ਠੀਕ ਹੈ, ਉਹਨੂੰ ਫਸਾਇਆ ਗਿਆ ਧੱਕੇ ਨਾਲ। ਕੀ ਗੱਲ ਹੋ ਗਈ ਸੀ? ਦੱਸੋ। ਉਹਦਾ ਰੌਲਾ ਸੀ ਜਨਾਨੀ ਦਾ, ਠੀਕ ਹੈ, ਉਹਦੇ ਨਾਲ ਕੋਈ ਹੈਗਾ ਸੀ ਭਾਈ, ਕੋਈ ਸੰਬੰਧ ਸੀ, ਤਾਂ ਹੀ ਰੌਲਾ ਪਿਆ ਇਹਨਾਂ ਨੂੰ ਧੱਕਾ ਕਰਕੇ। ਮੱਖਣ ਲਾਲਕਾ ਨੇ, ਮੱਖਣ ਲਾਲਕੇ ਨੂੰ ਧੱਕਾ ਕਰਕੇ ਮੇਰੇ ਮੁੰਡੇ ਨੂੰ ਫਸਾਇਆ ਗਿਆ। ਜੀ ਐਂ ਸਿਆਸੀ ਕਰੀਏ ਜੀ, ਜਿਹੜੀ ਸਰਕਾਰ ਹੈ ਸਰਕਾਰ ਕਰਕੇ ਸਾਡੇ ਨਾਲ ਜੀ ਸਰ, ਸਾਡਾ ਉਹਦੇ ਨਾਲ ਸਾਡਾ ਕੋਈ ਧੱਕਾ ਨਹੀਂ। ਸਾਧੂ ਸਿੰਘ ਦਾ ਨਾਂ ਕਿਉਂ ਲੈਂਦੇ ਵਾਰ ਵਾਰ? ਨਾ ਜੀ, ਸਾਡਾ ਕੋਈ ਉਹਦਾ ਸੰਬੰਧ ਨਹੀਂ ਹੈਗਾ।